ਮੈਂ ਬੜਾ ਭਾਗਾਂ ਵਾਲਾ, ਮੈਂ ਬਠਿੰਡੇ ਤੋਂ ਸੁਬਾਹ ਜਦੋਂ 7 ਵਜੇ ਤੁਰਿਆ ਸੀ ਤੇ ਮੈਨੂੰ ਵੀਰ ਹੋਰਿਆਂ ਦਾ, ਮੰਗਟ ਹੋਰਿਆਂ ਦਾ ਫੋਨ ਆਇਆ, ਕਹਿੰਦੇ ਬਾਈ ਜੀ ਚੱਲ ਪਏ। ਮੈਂ ਵੀਰੇ ਤੁਹਾਡੇ ਪ੍ਰੋਗਰਾਮ ਦਾ ਬਹੁਤ ਜ਼ਿਆਦਾ ਫਿਕਰ ਸੀ ਮੈਨੂੰ, ਤੇ ਇਸੇ ਕਰਕੇ ਮੈਂ ਜਲਦੀ ਚੱਲਿਆ ਵੀ ਮੈਂ ਟਾਈਮ ਨਾਲ ਪਹੁੰਚਾਂ। ਵਾਹ ਜੀ ਵਾਹ, ਇਹ ਪੰਜਾਬ ਪੁਲਿਸ ਵਾਲੇ ਆ ਲੈ ਅੰਕਲ ਦੇ ਨਾਲ ਤੇ ਜ਼ੋਰਦਾਰ ਤਾੜੀ ਮਾਰ ਦਿਓ। ਵੈਸੇ ਅੰਕਲ ਅਸੀਂ ਤਾਂ ਲੈਂਦੇ ਹੀ ਵੇਖਿਆ, ਪੈਸੇ ਅੱਜ ਪਹਿਲੀ ਵਾਰ ਹੈ। ਹਾਂਜੀ, ਬੜੀ ਮਿਹਰਬਾਨੀ ਸੀ, ਬਹੁਤ ਹੀ ਸਤਿਕਾਰਯੋਗ ਸਾਡੇ ਅੰਕਲ ਜੀ ਹੈ। ਬਜਕ ਦੀ ਰਿਟਾਇਰਮੈਂਟ ਹੋ ਗਈ ਆ, ਪੰਸੈਲਟੀ ਉਹ ਨਹੀਂ ਹੈ। ਪਰਮਾਤਮਾ ਜਿਹੜੇ ਇਮਾਨਦਾਰੀ ਨਾਲ ਡਿਊਟੀ ਕਰਦੇ ਆ ਉਹ ਸਿਖਰਾਂ 'ਤੇ ਪਹੁੰਚਦੇ ਆ ਜੀ, ਨਹੀਂ ਤਾਂ ਤੁਹਾਨੂੰ ਪਤਾ ਵੀ ਕਈ ਵਾਰੀ ਆਂਡਿਆਂ ਵਾਲੀ ਰੇਹੜੀ ਕੋਲੋਂ ਵੀ ਫੜਿਆ ਜਾਂਦਾ ਬੰਦਾ। ਹਾਂਜੀ, ਬੜੀ ਮਿਹਰਬਾਨੀ, ਸ਼ੁਕਰੀਆ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਨ। ਹਾਂਜੀ, ਔਰ ਜ਼ਿਮੀਂਦਾਰੀ ਦੇ ਨਾਲ ਲੱਗਦੀ ਗੱਲ ਬੜਾ ਸੋਹਣਾ ਦੁਗਾਣਾ ਤੁਹਾਡੇ ਰੂਬਰੂ ਕਰਨ ਲੱਗਿਆ, ਕਿਉਂਕਿ ਅੱਜ ਤੱਕ ਜਿੰਨੇ ਦੁਗਾਣੇ ਆਏ ਆ, ਸਾਡੀਆਂ ਭੈਣਾਂ ਬੈਠੀਆਂ, ਸਾਡੀਆਂ ਮਾਤਾ ਬੈਠੀਆਂ, ਜਦੋਂ ਵੀ ਮੇਰਾ ਪਹਿਲਾਂ ਕੋਈ ਗਾਣਾ ਆਉਂਦਾ ਪਹਿਲਾਂ ਤਾਂ ਮੇਰੀ ਮਾਂ ਸੁਣਦੀ ਆ, ਉਸ ਤੋਂ ਬਾਅਦ ਮੇਰੇ ਘਰ ਵਾਲੀ ਸੁਣਦੀ ਆ, ਫਿਰ ਕਿਤੇ ਗਾਂਹ ਦਿਖਾਉਣਾ ਪੈਂਦਾ, ਅਤੇ ਜੇ ਕੋਈ ਮਾੜੀ ਮੋਟੀ 19-21 ਲੱਗੇ ਉਹਦੇ ਗਾਣੇ ਦੇ ਵਿੱਚ, ਉਹਦੀ ਕਹਿ ਦਿੰਦੀ ਆ ਆਹ ਕੀ ਕੀਤਾ ਇਹਨੂੰ ਕੱਟ, ਕਿਉਂਕਿ ਸਾਡੀਆਂ ਸਾਰੀਆਂ ਧੀਆਂ ਭੈਣਾਂ ਦੇ ਦਾਇਰੇ 'ਚ ਰਹਿ ਕੇ ਜਿੰਨੇ ਗੀਤ ਹੈ ਉਹਨੇ ਰਿਕਾਰਡ ਕਰੀ ਦੀ ਹੈ ਜੀ, ਔਰ ਬੜਾ ਸੋਹਣਾ ਦੁਗਾਣਾ। ਹਾਂਜੀ, ਗੱਲ ਸੁਣ, ਜੱਟਾਂ ਦੇ ਮੁੰਡੇ ਨਾਲ ਵਿਆਹ ਕਰਾ ਕੇ ਪੁੱਛਦੀ ਹੈ, ਕੋਈ ਆਸਟ੍ਰੇਲੀਆ ਵਾਲਾ ਭਾ ਲੈਣਾ ਸੀ ਹੈਪੀ ਵਰਗਾ, ਉਦੋਂ ਤੈਨੂੰ ਇਹ ਗੱਲਾਂ ਦੀ ਰਾਖੀ ਨਹੀਂ ਕਰਨੀ ਪੈਣੀ ਸੀ। ਹੁਣ ਜੇ ਜੱਟਾਂ ਦਾ ਮੁੰਡਾ ਲੱਭਿਆ ਤਾਂ ਹੁਣ ਉਹਨੇ ਖੇਤ ਬੰਨੇ ਜਾਣਾ ਹੀ ਹੈ। ਤੈਨੂੰ ਪਤਾ ਜਦੋਂ ਝੋਨਾ ਲਾ ਲਈਏ, ਜਦੋਂ ਝੋਨਾ ਲਾ ਲਈਏ ਉਦੋਂ ਪੁੱਤਾਂ ਵਾਂਗੂ ਪਾਲਣਾ ਪੈਂਦਾ, ਕਹਿੰਦੀ ਮੋਟਰ ਤੇ ਕੀ ਲਾਚੀਆਂ ਵਾਲਾ ਬਾਗ ਲਾ ਲਿਆ ਵੇ। ਔਰ ਜ਼ਿਮੀਂਦਾਰੀ ਦੇ ਨਾਲ ਜੁੜਿਆ ਹੋਇਆ ਗੀਤ, ਔਰ ਸਾਡੇ ਹੈਪੀ ਜੀ ਆਸਟ੍ਰੇਲੀਆ ਤੋਂ ਉਹਨਾਂ ਦੇ ਮੰਮਾ ਜੀ 1100 ਰੁਪਏ ਦਾ ਖੂਬਸੂਰਤ ਤੋਹਫਾ ਵਿੱਚ ਗਏ ਨੇ, ਬੜੀ ਮਿਹਰਬਾਨੀ। ਨਾ ਦਿਨੇ ਚੈਨ ਨਾ ਰਾਤਾਂ ਨੂੰ, ਨਾ ਔੜਾਂ ਨੂੰ ਬਰਸਾਤਾਂ ਨੂੰ, ਨਾ ਦਿਨੇ ਚੈਨ ਨਾ ਰਾਤਾਂ ਨੂੰ, ਨਾ ਔੜਾਂ ਨੂੰ ਬਰਸਾਤਾਂ ਨੂੰ, ਘਮਦਾ ਪੈ ਗਿਆ ਜ਼ੋਰ ਤੇ ਲੇਬਰ ਪਏਗੀ ਪਹਾੜਾਂ ਤੇ, ਘਮਦਾ ਪੈ ਗਿਆ ਜ਼ੋਰ ਤੇ ਲੇਬਰ ਪਏਗੀ ਪਹਾੜਾਂ ਤੇ, ਉਹ ਰੱਬ ਯਾਦ ਨਹੀਂ ਰਹਿੰਦਾ ਨੀ ਬਹਿ ਕੇ ਨਾਟ ਗਿਆ ਰਾਤੇ, ਉਹ ਰੱਬ ਯਾਦ ਨਹੀਂ ਰਹਿੰਦਾ ਨੀ ਬਹਿ ਕੇ ਨਾਟ ਗਿਆ ਰਾਤੇ, ਕੀ ਲਾਤੀਆਂ ਵਾਲਾ ਬਾਗ ਲਾ ਲਿਆ ਵੇ, ਮੋਟਰ ਤੇ ਕੀ ਲਾਤੀਆਂ।
ਨਾ ਦਿਨੇ ਚੈਨ ਨਾ ਰਾਤਾਂ ਨੂੰ, ਨਾ ਔੜਾਂ ਨੂੰ ਬਰਸਾਤਾਂ ਨੂੰ, ਨਾ ਦਿਨੇ ਚੈਨ ਨਾ ਰਾਤਾਂ ਨੂੰ, ਨਾ ਔੜਾਂ ਨੂੰ ਬਰਸਾਤਾਂ ਨੂੰ। ਕੰਮ ਦਾ ਪੈ ਗਿਆ ਜ਼ੋਰ ਤੇ ਲੇਬਰ ਪਏਗੀ ਪਹਾੜਾਂ ਤੇ, ਕੰਮ ਦਾ ਪੈ ਗਿਆ ਜ਼ੋਰ ਤੇ ਲੇਬਰ ਪਏਗੀ ਪਹਾੜਾਂ ਤੇ। ਓ ਰੱਬ ਯਾਦ ਨਹੀਂ ਰਹਿੰਦਾ ਨੀ ਬਹਿ ਕੇ ਨਾਟ ਗਿਆ ਰਾਤੇ, ਓ ਰੱਬ ਯਾਦ ਨਹੀਂ ਰਹਿੰਦਾ ਨੀ ਬਹਿ ਕੇ ਨਾਟ ਗਿਆ ਰਾਤੇ, ਓ ਰੱਬ ਯਾਦ ਨਹੀਂ ਰਹਿੰਦਾ ਨੀ ਬਹਿ ਕੇ ਨਾਟ ਗਿਆ ਰਾਤੇ। ਕਹਿੰਦੀ ਗੋਰਾ ਗੋਰਾ ਰੰਗ ਪਸੀਨੇ ਨਾਲ ਚੋ ਗਿਆ ਵੇ, ਹਨੀਮੂਨ ਤੇ ਜਾਂਦਿਆਂ ਨੂੰ ਵੀ ਸਾਲ ਹੋ ਗਿਆ ਵੇ। ਹੁਣ ਜੱਟਾਂ ਦੇ ਕਿਹੜੇ ਹਨੀਮੂਨ ਹੈ? ਹਾਂਜੀ ਸਾਡੇ ਤਾਂ ਇਕੱਲੇ ਮੂਨ ਹੀ ਆ। ਹਾਂਜੀ ਜੱਟ ਦੀ ਮਾੜੀ ਕਿਸਮਤ ਘਾਟਾ ਹੋਰ ਪੈ ਗਿਆ ਨੀ, ਦੀ ਮਾੜੀ ਕਿਸਮਤ ਘਾਟਾ ਹੋਰ ਪੈ ਗਿਆ ਨੀ, ਚੱਲਦਾ ਚੱਲਦਾ ਤੂਤਾਂ ਵਾਲਾ ਭੋਰ ਪੈ ਗਿਆ ਨੀ, ਚੱਲਦਾ ਚੱਲਦਾ ਤੂਤਾਂ ਵਾਲਾ ਭੋਰ ਪੈ ਗਿਆ ਨੀ। ਵਧੀਆ ਕੰਮ ਚਲਾਇਆ ਸੀ, ਵਧੀਆ ਕੰਮ ਚਲਾਇਆ ਸੀ ਨਾ ਕੁੰਡੀਆਂ ਤਾਰਾਂ ਤੇ, ਔਰ ਰੱਬ ਯਾਦ ਨਹੀਂ ਰਹਿੰਦਾ ਨੀ ਬਹਿ ਕੇ ਨਾਟ ਗਿਆ ਰਾਤੇ, ਔਰ ਰੱਬ ਯਾਦ ਨਹੀਂ ਰਹਿੰਦਾ ਨੀ ਬਹਿ ਕੇ ਨਾਟ ਗਿਆ ਰਾਤੇ। ਮਾੜੀ ਕਿਸਮਤ ਘਾਟਾ ਹੋਰ ਪੈ ਗਿਆ ਨੀ, ਜੱਟ ਦੀ ਮਾੜੀ ਕਿਸਮਤ ਘਾਟਾ ਹੋਰ ਪੈ ਗਿਆ ਨੀ, ਚੱਲਦਾ ਚੱਲਦਾ ਤੂਤਾਂ ਵਾਲਾ ਭੋਰ ਪੈ ਗਿਆ ਨੀ, ਚੱਲਦਾ
ਚੱਲਦਾ ਤੂਤਾਂ ਬਾਲਾ ਭੌਰ ਪੈ ਗਿਆ ਨੀ। ਵਧੀਆ ਕੰਮ ਚਲਾਇਆ ਸੀ, ਵਧੀਆ ਕੰਮ ਚਲਾਇਆ ਸੀ, ਲੈ ਕੁੰਡੀਆਂ ਤਾਰਾਂ ਤੇ ਉਹ ਰੱਬ ਯਾਦ ਨੀ ਰਹਿੰਦਾ ਨੀ ਬਹਿ ਕੇ ਨਾਟ ਗਿਆ ਰਾਤੇ, ਉਹ ਰੱਬ ਯਾਦ ਨੀ ਰਹਿੰਦਾ ਨੀ ਬਹਿ ਕੇ ਨਾਟ ਗਿਆ ਰਾਤੇ। ਵੈਸੇ ਸਾਰੇ ਤਰ੍ਹਾਂ ਦੇ ਤੁਹਾਨੂੰ ਪਤਾ ਭਰਾ ਸਾਰੇ ਨਗਰ ਦੀ ਪੰਚਾਇਤ ਬੈਠੀ ਹੈ, ਕੋਈ ਅਕਾਲੀਆਂ ਨਾਲ ਜੁੜਿਆ ਹੋਇਆ, ਕੋਈ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ, ਕੋਈ ਕਾਂਗਰਸ ਨਾਲ ਜੁੜਿਆ ਹੋਇਆ। ਸਾਰੇ ਭਰਾਵਾਂ ਦੇ ਧੰਨਵਾਦ ਕਰਦੇ ਹਾਂ, ਬਣੇ ਰਹੋ ਯਾਰ, ਬਣੇ ਰਹੋ। ਔਰ ਲਿਖਣ ਵਾਲੇ ਨੇ ਬੜੀ ਸੋਹਣੀ ਗੱਲ ਲਿਖੀ ਹੈ, ਹੋ ਮੁੱਖ ਮੰਤਰੀ ਕਾਂਗਰਸੀ ਭਾਵੇਂ ਹੋਵਣ ਕਾਲੀ ਨੀ, ਮੁੱਖ ਮੰਤਰੀ ਕਾਂਗਰਸੀ ਭਾਵੇਂ ਹੋਵਣ ਕਾਲੀ ਨੀ, ਜੈਵ ਜੱਟ ਦੀ ਰਹਿਣੀ ਜੱਟੀਏ ਸਦਾਈ ਖਾਲੀ ਨੀ, ਜੈਵ ਜੱਟ ਦੀ ਰਹਿਣੀ ਜੱਟੀਏ ਸਦਾਈ ਖਾਲੀ ਨੀ। ਨਾ ਰਾਜ ਕਾਕੜੇ ਲੀਡਰ ਪੂਰੇ, ਰਾਜ ਕਾਕੜੇ ਲੀਡਰ ਪੂਰੇ, ਭੈਣ ਕਰਾਰਾ ਤੇ ਹੋਰ ਰੱਬ ਯਾਦ ਨੀ ਰਹਿੰਦਾ ਨੀ ਬਹਿ ਕੇ ਨਾਟ ਗਿਆ ਰਾਤੇ, ਹੋਰ ਰੱਬ ਯਾਦ ਨੀ ਰਹਿੰਦਾ ਨੀ ਬਹਿ ਕੇ ਨਾਟ ਗਿਆ ਰਾਤੇ। ਮਿਹਰਬਾਨੀ, ਤਾੜੀ ਲਾ ਦਿਆ ਕਰੋ ਜੀ, ਮਾੜੀ ਜੀ ਮਿਹਰਬਾਨੀ। ਔਰ ਬਹੁਤ ਇਸਤਕਾਰਯੋਗ ਮੇਰਾ ਪਿਆਰਾ ਵੀਰ ਭਾਈ ਸਰਬਜੀਤ ਸਿੰਘ ਜੀ, ਤੇ ਇੱਕ ਦੋ ਗਾਣਿਆਂ ਤੋਂ ਬਾਅਦ ਫਿਰ ਆਪਾਂ ਹਾਜ਼ਰੀ ਲਾਉਣੀ ਹੈ। ਔਰ ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ ਸਾਡੇ, ਬਹੁਤ ਸਤਿਕਾਰਯੋਗ ਸਾਡੇ, ਅੱਛਾ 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 ਅੱਛਾ, ਦੋਨੇ ਪਾਸੇ ਲਿਖੀ ਬੈਠੇ ਹੋ, ਸਰਪੰਚ ਸਾਹਿਬ ਸਾਡੇ ਹਰਦੀਪ ਸਿੰਘ ਜੀ ਸਾਡੇ, ਬਹੁਤ ਸਤਿਕਾਰਯੋਗ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਸਾਰਾ ਆਸ਼ੀਰਵਾਦ। ਔਰ ਸਾਡੇ ਯੂਕੇ ਤੋਂ ਸਾਡੇ ਬਹੁਤ ਸਤਿਕਾਰਯੋਗ ਵੀਰ ਹਰਮਨਦੀਪ ਬਾਈ ਯੂਕੇ ਤੋਂ ਸਾਡੇ ਬਹੁਤ ਸਤਿਕਾਰਯੋਗ ਬਾਈ ਕੁਲਜੀਤ ਸਿੰਘ ਜੀ ਯੂਕੇ ਤੋਂ, ਬਹੁਤ ਬਹੁਤ ਧੰਨਵਾਦ ਜੀ।
ਮਨਪ੍ਰੀਤ ਬਾਈ ਜੀ ਸਾਡੇ ਬਹੁਤ ਸਤਿਕਾਰਯੋਗ ਜੁਕੇ ਤੋਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਐਂ ਕਹਿੰਦੇ ਆ ਬਹੁਤ ਸਾਰਾ ਆਸ਼ੀਰਵਾਦ, 1100 ਰੁਪਏ ਦਾ ਖੁਸ਼ ਤੋਹਫਾ ਭੇਜਿਆ, ਬੜੀ ਮਿਹਰਬਾਨੀ ਜੀ। ਔਰ ਇਧਰਲੇ ਪਾਸੇ ਹੁਣ ਸਾਡੀਆਂ ਭੈਣਾਂ ਬੈਠੀਆਂ, ਇਧਰਲੇ ਪਾਸੇ ਹੁਣ ਸਾਡੀ ਮੈਡਮ ਵੀ ਤਿਆਰ ਹੋਈ ਖੜੀ ਹੈ, ਕਿਉਂਕਿ ਇੱਕ ਗੱਲ ਮੈਂ ਅੱਜ ਕੱਲ੍ਹ ਮੇਰੇ ਭਰਾ ਜਿਹੜੇ ਇੱਥੇ ਬੈਠੇ ਨੇ, ਮੇਰੇ ਹਾਣੀ ਵੀਰ ਆ ਜਿਨ੍ਹਾਂ ਦਾ ਹੁਣ ਵਿਆਹ ਹੋਇਆ ਤੇ ਜਿਨ੍ਹਾਂ ਦਾ ਹੋਣਾ, ਇੱਕ ਗੁਣ ਜਾ ਦੇ ਚੱਲੀਏ ਮਖਿਆ। ਲੈ ਵੀ ਮਿੱਤਰੋ, ਜਦੋਂ ਘਰ ਵਾਲੀ ਕਵੇ ਹਾਏ ਪੱਪੂ ਦੇ ਪਾਪਾ ਹੱਡ ਪੈਰ ਟੁੱਟ ਗਏ, ਹਾਏ ਸਰੀਰ ਗਿਆ, ਬਸ ਉਦੋਂ ਕੁਛ ਨਹੀਂ ਕਹਿਣਾ, ਬਸ ਇੱਕ ਗੱਲ ਹੀ ਕਹਿਣੀ ਆ, ਚੱਲ ਛਿੰਦੋ ਤੇਰੇ ਪੇਕਿਆਂ ਕਣੀ ਗੇੜਾ ਕੱਢਿਆ ਜੀ, ਨਾਲ ਦੀ ਨਾਲ ਬਲੱਡ ਪ੍ਰੈਸ਼ਰ ਠੀਕ। ਇਹ ਆ ਸਰ ਮੇਰੇ ਹਾਣੀ ਵੀਰਾਂ ਲਈ ਗੱਲ, ਤੇ ਬਾਕੀ ਸਾਡੀਆਂ ਭੈਣਾਂ ਨੂੰ ਪੇਕਿਆਂ ਦਾ ਬਹੁਤ ਜ਼ਿਆਦਾ ਚਾਅ ਹੁੰਦਾ, ਸਾਡੇ ਵਾਲੇ ਨੂੰ ਬਥੇਰਾ ਆ, ਫੜੀ ਕਿਹਾ ਜੇ ਆਹ ਚੱਲ ਕੋਈ, ਔਰ ਇਹਨੂੰ ਵੀ ਬਹੁਤ ਜ਼ਿਆਦਾ ਚਾਅ ਪੇਕਿਆਂ ਦਾ। ਹੁਣ ਰਸਤੇ ਦੇ ਵਿੱਚ ਫਰੀ ਕੋਟ ਆਉਂਦਾ, ਉੱਥੇ ਇਹਦੇ ਪੇਕੇ ਆ, ਮੈਨੂੰ ਕਹਿੰਦੀ ਅੱਜ ਜੇ ਮਾੜਾ ਜਿਹਾ ਲੇਟ ਹੋ ਗਿਆ ਭਾਈ ਤੇਰੀ ਗੇੜਾ ਕੱਢ ਚੱਲੀ, ਮੈਂ ਇੱਧਰ ਕਿੱਧਰ ਦੀ ਗੇੜਾ ਕੱਢ ਚੱਲੀਏ, ਕਹਿੰਦੀ ਮਾੜਾ ਜਾ, ਮੈਂ ਦੱਸੋ, ਕਹਿੰਦੀ ਆਪਾਂ ਫਰੀਦਕੋਟ ਵਿੱਚ ਦੀ ਹੋ ਜਾਂਗੇ, ਨਾਲ ਜਗਦੇਵ ਟਹਿਣਾ ਆਪਣੇ ਅੱਜ ਤਾਂ, ਆਪਾਂ ਉਹਦੇ ਵਾਲੀ ਗੱਡੀ 'ਚ ਹੋ ਜਾਂਗੇ। ਮੈਂ ਐਂ ਤਾਂ ਕੋਈ ਗੱਲ ਨਹੀਂ, ਵੈਸੇ ਬਾਈ ਜੀ ਮੈਂ ਸੋਰੀ ਨਹੀਂ ਜਾਂਦਾ, ਧਰਮ ਨਾਲ ਬਾਹਲੀ ਸੇਵਾ ਕਰਦੇ ਹਾਂ ਦੂਰੋਂ ਹੀ। ਭਾਈਆ ਆ ਗਿਆ ਜੀ, ਵੀ ਸਾਲਿਓ ਭਾਈਆ ਇੱਥੇ ਜਰਦਾ ਲਾਉਣਾ ਹੈ, ਕੋਈ ਬੋਤਲ ਛੋਤਲ ਦਾ ਨਾ ਲਓ, ਕੋਈ ਮੁਰਗੇ ਸ਼ੁਰਗੇ ਦਾ ਨਾ ਲਓ, ਇੰਨੀ ਸੇਵਾ ਕਰਦੇ ਆ ਭੈਣ ਜੀ। ਵੇਖ ਭੈਣ ਨੂੰ ਗੁੱਸਾ ਆਈ ਜਾਂਦਾ, ਮੇਰੇ 'ਤੇ ਤਾਂ ਨਹੀਂ ਕਰੀ ਜਾਂਦੇ ਜੀ ਕਿਤੇ, ਵੀ ਸਾਡੇ ਪੇਕਿਆਂ ਦੀ ਬੁਰਾਈ ਕਰਦਾ ਵੀਰਾ। ਮੈਂ ਤਾਂ ਆਪਦੇ ਸਹੁਰਿਆਂ ਦੀ ਗੱਲ ਕਰਦਾ, ਤੁਹਾਡੇ ਤਾਂ ਭੈਣ ਜੀ ਚੰਗੇ ਹੋਣਗੇ, ਸਾਡੇ ਵੀਰ ਦੀ ਸੇਵਾ ਕਰਦੇ ਹੋਣਗੇ, ਐਡੇ ਕਲਸ਼ ਨੇ ਆ। ਜੇ ਪਹਿਲਾਂ ਤਾਂ ਕੁਛ ਰੱਖਦੇ ਨਹੀਂ ਚਾਹ ਦੇ ਨਾਲ, ਜੇ ਇਹਨਾਂ ਨੂੰ ਕਹਿ ਘਵਾ ਕੇ ਕੁਛ ਰਖਾ ਲਈਏ, ਫਿਰ 4-5 ਨਿਆਣੇ ਆਉ ਉੱਤੇ ਛੱਡ ਦੇਣਗੇ, ਕੋਈ ਭੁਜੀਆ ਖਾ ਗਿਆ, ਕੋਈ ਬਿਸਕੁਟ ਚੱਕ ਗਿਆ, ਮੇਰੇ ਕੱਲੇ ਤਾਂ ਇਕੱਲੀ ਪਲੇਟ ਹੀ ਰਹਿ ਜਾਂਦੀ ਆ, ਮੁੜ ਕੇ ਕਹਿੰਦੇ ਫੁੱਫੜ ਖਾ ਗਿਆ, ਤੇ ਫੁੱਫੜ ਨੂੰ ਸਵਾਹ ਖਵਾਇਆ ਸਾਲਿਓ ਪੁੱਛਣ ਵਾਲਾ ਹੋਵੇ। ਹਾਂਜੀ ਬਾਈ ਜੀ, ਬਾਕੀ ਗੱਲਾਂ ਗੀਤ ਰਾਹੀਂ, ਅੱਖਾਂ ਕਰੀਆਂ ਵੀ ਤੇਰੇ ਨਾਲ ਬਾਈ ਜੱਗੀ ਜੀ ਸਾਡੇ ਬਹੁਤ ਸਤਿਕਾਰਯੋਗ। ਹੁਣ ਮੈਂ ਬੇਨਤੀ ਕਰਦਾ ਵੀ ਆ ਜਾ ਸਟੇਜ ਤੇ, ਆ ਜਾ ਬਾਈ ਜੱਗੀ ਜੀ ਔਰ ਬਾਈ ਰਸਪਾਲ ਜੀ ਸਾਡੇ ਬਹੁਤ ਸਤਿਕਾਰਯੋਗ ਭੁੱਲਰ ਸਾਹਿਬ, ਹਾਂਜੀ ਸਟੇਜ ਤੇ ਆ ਜਾਓ। ਇਸ ਤੋਂ ਬਾਅਦ ਇੱਕ ਇੱਕ ਦੋ ਦੋ ਗਾਣੇ ਜਿੰਨੇ ਗਾਉਣੇ ਆ ਜਾਓ ਕਿਰਪਾ। ਔਰ ਬਾਈ ਮਾਗੜ ਸਾਹਿਬ ਸਾਡੇ ਬਹੁਤ ਸਤਿਕਾਰਯੋਗ, ਬਾਈ ਮਾਗੜ ਜੀ ਕਰਦੀ ਰਿਕਾਨੇ ਤੂੰ ਖਪੱਤੀਆਂ, ਦੇਖ ਕਰੀਆਂ ਕਿੰਨ ਲਾਲ ਰੱਤੀਆਂ, ਉਹ ਗੱਲਾਂ ਕਰਦੀ ਰਿਕਾਨੇ ਤੂੰ ਖਪੱਤੀਆਂ, ਬੀਜ ਕੇ ਕਣਕ ਮੈਨੂੰ ਕਹਿੰਦਾ ਸੀ ਚੱਲਾਂਗੇ, ਬੀਜ ਕੇ ਕਣਕ ਮੈਨੂੰ ਕਹਿੰਦਾ ਸੀ ਚੱਲਾਂਗੇ, ਤੇਰੇ ਤੁੱਕੇ ਨਾ ਸੋਹਣਿਆ ਲਾਰੇ, ਰੱਬ ਦੀ ਸੋਚਾਂ ਦੇ ਵਾਂਗੂ ਤੈਨੂੰ ਮੱਖਣਾ ਵੇ ਸਾਡੇ ਘਰ ਦੇ ਡੀਕ ਦੇ ਸਾਰੇ, ਰੱਬ ਦੀ ਸੋਚਾਂ ਦੇ ਵਾਂਗੂ ਤੈਨੂੰ ਮੱਖਣਾ ਵੇ ਸਾਡੇ ਘਰ ਦੇ ਡੀਕ ਦੇ ਸਾਰੇ, ਰੱਬ ਦੀ ਸੋਚਾਂ ਗੱਲਾਂ ਕਰਦੇ ਨਾ ਵੀਰ ਤੇਰੇ ਸੰਗ ਦੇ, ਗੱਲਾਂ ਕਰਦੇ ਨਾ ਵੀਰ ਤੇਰੇ ਸੰਗ ਦੇ, ਮੈਂ
ਨਹੀਂ ਜਾਣਾ ਤੇਰੇ ਨੀ ਮਲੰਗ ਮਾਪਿਆਂ ਦੇ, ਮੈਂ ਨਹੀਂ ਜਾਣਾ ਤੇਰੇ ਨੀ ਮਲੰਗ ਮਾਪਿਆਂ ਦੇ, ਮੇਰੇ ਤੋਂ ਸੱਚੀ ਗੱਲ ਕਾਲ ਤੋਂ ਕਹਾਵੇਂ ਕੀ ਤੇਰੇ ਮਾਪੇ ਗੱਭਤਾਨ ਬਣ ਕੇ ਨੀ ਗੱਲ ਕਰਦੀ ਸ਼ਰਮਣਾ ਖਾਵੇ, ਕੀ ਤੇਰੇ ਮਾਪੇ ਗੱਭਤਾਨ ਬਣ ਕੇ ਨੀ ਗੱਲ ਕਰਦੀ ਸ਼ਰਮਣਾ ਖਾਵੇ। ਕਿਸੇ ਨੂੰ ਵਿਆਹ ਦੇ ਵਿੱਚ ਸਕੂਟਰ ਮਿਲਦਾ, ਕਿਸੇ ਨੂੰ ਕਾਰ ਮਿਲਦੀ ਹੈ, ਮੈਨੂੰ ਤਾਂ ਆਹੀ ਮਿਲਿਆ, ਉਹਦੀ ਭੈਣ ਦੇ ਨਾਲ ਹੀ ਆਇਆ ਜਿਹੜਾ ਤੁਰਿਆ ਆਉਂਦਾ ਮੇਰੇ ਕੰਨੀ। ਆ ਜਾ ਸਟੇਜ 'ਤੇ ਆ ਜਾ, ਕੁਛ ਨਹੀਂ ਆਉਂਦਾ, ਇਹਦਾ ਸਕਾ ਭਰਾ। ਹਾਂਜੀ ਚੋਲਾ ਠੱਗੀ ਬੇਬੇ ਸੱਚ ਬੋਲਦੀ, ਮਰੇ ਸੰਭ ਵਾਂਗ ਤੂੰ ਵੀ ਆਉ ਰਹੇ ਘੋਲਦੀ, ਮਾਰ ਗਿਆ ਵਿਚੋਲਾ ਠੱਗੀ ਬੇਬੇ ਸੱਚ ਬੋਲਦੀ, ਮਰੇ ਸੰਭ ਵਾਂਗ ਤੂੰ ਵੀ ਆਉ ਰਹੇ ਘੋਲਦੀ। ਮੈਂ ਤਾਂ ਜਾਂਦਾ ਨੀ ਮਕਾਨ ਭਾਵੇਂ ਸਾਰੇ ਮਰ ਜਾਣ, ਜਾਂਦਾ ਨੀ ਮਕਾਨ ਭਾਵੇਂ ਸਾਰੇ ਮਰ ਜਾਣ, ਮੇਰੇ ਤੋਂ ਸੱਚੀ ਗੱਲ ਕਾਲ ਤੋਂ ਕਹਾਵੇਂ ਕੀ ਤੇਰੇ ਮਾਪੇ ਕਬਤਾਨ ਬਣ ਕੇ ਨੀ ਗੱਲ ਕਰਦੀ ਸ਼ਰਮਣਾ ਖਾਵੇਂ, ਕੀ ਤੇਰੇ ਮਾਪੇ ਕਬਤ ਆਏ ਹੋਇਆ ਐਡਾ ਬਸ਼ਰਮ ਲਾਣਾ, ਬੇਇੱਜ਼ਤੀ ਹੋਈ ਜਾਂਦੀ ਆ, ਪਰਵਾਹ ਨਹੀਂ ਕਰਦੀ, ਫਿਰ ਵੀ ਮੜੀ ਪਈ ਆ, ਭੋਰਾ ਹੀ ਨਹੀਂ ਸ਼ਰਮ ਆਉਂਦੇ ਨਾ। ਇਹਦਾ ਭਰਾ ਇੱਕ ਇੱਧਰਲੇ ਪਾਸੇ ਖੜਾ, ਆਏ ਪੁੱਤ ਮੂੰਹ ਨਹੀਂ ਲੁਕੋਈਦਾ ਹੁੰਦਾ, ਸੱਚੀ ਵਿਚੋਲਾ ਠੱਗੀ ਬੇਬੇ ਸੱਚ ਬੋਲਦੀ, ਮਰੇ ਸੱਪ ਵਾਂਗ ਤੂੰ ਵੀ ਆਉ ਰਹੇ ਘੋਲਦੀ, ਮਾਰ ਗਿਆ ਵਿਚੋਲਾ ਠੱਗੀ ਬੇਬੇ ਸੱਚ ਬੋਲਦੀ, ਮਰੇ ਸੱਪ ਵਾਂਗ ਤੂੰ ਵੀ ਆਉ ਰਹੇ ਘੋਲਦੀ। ਮੈਂ ਤਾਂ ਜਾਂਦਾ ਨੀ ਮਕਾਨ ਭਾਵੇਂ ਸਾਰੇ ਮਰ ਜਾਣ, ਜਾਂਦਾ ਨੀ ਮਕਾਨ ਭਾਵੇਂ ਸਾਰੇ ਮਰ ਜਾਣ, ਮੇਰੇ ਤੋਂ ਸੱਚੀ ਗੱਲ ਕਾਲ ਤੋਂ ਕਹਾਵੇਂ ਕੀ ਤੇਰੇ ਮਾਪੇ ਕਬਤਾਨ ਬਣ ਕੇ ਨੀ ਗੱਲ ਕਰਦੀ ਸ਼ਰਮਣਾ ਖਾਵੇਂ, ਕੀ ਤੇਰੇ ਮਾਪੇ ਕਬਤਾਨ ਬਣ ਕੇ ਨੀ ਗੱਲ ਕਰਦੀ ਸ਼ਰਮਣਾ ਖਾਵੇਂ। ਸਾਰੀ ਦੁਨੀਆ ਇਹ ਕਹਿੰਦੀ ਤੈਨੂੰ ਸਮਝ ਨਹੀਂ ਗਈ, ਦੁਨੀਆ ਇਹ ਕਹਿੰਦੀ
ਔਰ ਸਾਡੇ ਆਂਟੀ ਜੀ ਹੈਪੀ ਦੇ ਮੰਮਾ ਜੀ 1100 ਰੁਪਇਆ ਆਸਟ੍ਰੇਲੀਆ ਵਾਲਿਆਂ ਦੇ 1100 ਰੁਪਏ ਦਾ ਖੁਸ਼ ਤੋਹਫ਼ਾ। ਹੋਰ ਬੜੀ ਮਿਹਰਬਾਨੀ ਸਾਡੇ ਮਾਤਾ ਜੀ, ਥੈਂਕ ਯੂ। ਔਰ ਪਰਮਾਤਮਾ ਕਹਿੰਦੇ ਜੇ ਤਰੱਕੀ ਦੇਵੇ ਤਾਂ ਦਿਲ ਵੀ ਹੋਣਾ ਚਾਹੀਦਾ। ਇੱਕ ਜ਼ੋਰਦਾਰ ਤਾੜੀ ਮਾਰ ਦਿਓ ਸਾਡੀ ਮਾਤਾ ਦੇ ਨਾਂ 'ਤੇ। ਹਾਂਜੀ ਹੁਣ ਇੱਕ ਇੱਧਰਲੇ ਪਾਸੇ ਖੜੇ ਆ ਸ਼ਾਹੂਕਾਰ, ਹੈ ਨਾ, ਐ ਨਾ ਕਰੋ ਯਾਰ, ਬਣੇ ਰਹੋ। ਔਰ ਉਹ ਕਦਰ ਨਾ ਕਰਦੇ ਕੀ ਆਂਦੀ ਉੱਥੇ ਨੱਟੀਏ, ਲਾਭ ਕੋਲੋਂ ਪੁੱਛ ਲੈ ਮਜਾਜਣੇ ਨੀ ਭੱਟੀਏ। ਕਦਰ ਨਾ ਕਰਦੇ ਕੀ ਆਂਦੀ ਉੱਥੇ ਨੱਟੀਏ, ਲਾਭ ਕੋਲੋਂ ਪੁੱਛ ਲੈ ਮਜਾਜਣੇ ਨੀ ਭੱਟੀਏ। ਨਾ ਮੁਰਗਾ ਬਣਾਉਣ ਨਾ ਬੋਤਲ ਲਿਆਉਣ, ਨਾ ਮੁਰਗਾ ਬਣਾਉਣ ਨਾ ਬੋਤਲ ਲਿਆਉਣ, ਭੰਡੀ ਮੇਰੇ ਯਾਰਾਂ ਵਿੱਚ ਤੂੰ ਗਰਾਮੇ, ਤੇਰੇ ਮਾਪੇ ਕਪਤਾਨ ਬਣ ਕੇ ਨੀ ਗੱਲ ਕਰਦੀ ਸ਼ਰਮ ਨਾ ਖਾਵੇਂ, ਕੀ ਤੇਰੇ ਮਾਪੇ ਕਪਤਾਨ ਬਣ ਕੇ ਨੀ ਗੱਲ ਕਰਦੀ ਸ਼ਰਮ ਨਾ ਖਾਵੇਂ। ਰੱਬ ਦੀ ਸੁਣਨ ਵਾਂਗ ਤੈਨੂੰ ਮੱਖਣਾ ਵੇ ਸਾਡੇ ਘਰ ਦੇ ਡੀਕਦੇ ਸਾਰੇ। ਆਹੋ ਮੈਨੂੰ ਕਾਹਨੂੰ ਡੀਕਦੇ ਆ, ਉਹਨਾਂ ਨੂੰ ਪਤਾ ਅੱਜ ਉੱਧਰ ਪ੍ਰੋਗਰਾਮ ਲਾਉਣ ਗਿਆ ਉੱਧਰੋਂ ਆਊਗਾ। ਬੜੀ ਮਿਹਰਬਾਨੀ ਜੀ, ਸ਼ੁਕਰੀਆ, ਬਹੁਤ ਸਾਰਾ ਪਿਆਰ।